हाँ भी चुबरो की हाल चाल ओके रिपोर्ट आ। तो भाई अज तुम हिमाचल घुमा के लिया, हिमाचल च मनाली घुमा के लिया। 3 दिन वाला टूर अपना लगना अज। सवारी आप लुधियाने तो पिक करनी है, ता करके टाइम नहीं घरों निकल गया सीगा मैं, पर फिर भी थोड़ा लेट हो गया अद्धा पौना घंटा। तो भाई दिल्ली नूं जांदे लुधियाने वाला टोल पार करते सारी गड्डी 80 दी स्पीड ते कर लियो, क्योंकि भाई अगे खड़े होंदे आ मामा जी स्पीड कैमरे वाले, ता करके भाई गड्डी दी स्पीड 80 कर लियो, नहीं तो शगन विहार दे के जाना पैना। तो भाई कई जनता मानदी नहीं हुंदी, ना मेरी स्पीड है ही नहीं सी इन्नी तेज, पर बाऊ जी कम हाईटेक हो गया वा, अगले ने वीडियो कढ़ के सामने रख देनी आ तुहाडी ओवर स्पीड दी। तो भाई फाइनली आपां लुधियाने लोकेशन ते पहुंच गए, मतलब सवारी दे घर पहुंच गए। भाई हुणी अगे रेडी खड़े ही, ता करके गड्डी अटैच ही रखिया, ते नाल ही आपां पाली आ गड्डी मनाली वल नूं। तो भाई रोपड़ को जाके माड़ा जिहा ढाबे ते रुके ही, क्योंकि भाई हुणां ने पानी लैणा सीगा, ते अपनी गड्डी खड़ी देख के आ भाई हुणी आ गए आपां नूं मिलन। इह कीरतपुर साहिब चलिया, ते भाई हुणी मुक्तसर वाली साइड दे आ। तो भाई नाल लगदे हथ मैं कहा रुके ते हैगे आ, डीजल टैंकी भी फुल करा ही लैणे आ। वैसे ते भाई हिमाचल च ज्यादातर सस्ता हुंदा 1-2 रुपए तेल, पर हुण बराबर जी आया पिया वा कम ते डीजल वाला, ता करके मैं कहा रुके ते हैगे आ, टैंकी फुल करा ही लैणे आ हुण। ते टैंकी फुल करवाउण तों बाद चाह पीण दा मूड बण गया भाई हुणां दा, इसलिए मैं कहा चाह पी के चलदे आ, नाले अपना भी गला तार हो जूगा। ते चाह वगैरा पीण तों बाद गड्डी फिर तों आपां हाईवे ते चाढ़ लिया। ते मैं तुहानूं रस्ता तां दस्सिया नहीं किधर दी गया सीगा मनाली मैं। तो भाई मनाली लगभग जलंधर तों 350 किलोमीटर दूर आ, मतलब कुल मिला के 6-7 घंटे की ड्राइव हैगी आ जलंधर तों। ते लुधियाने तों मनाली जाण लई मैं सब तों पहला गया सीगा रोपड़। वैसे नवां नाम हुण रोपड़ दा रूपनगर आ, बोर्ड ते वी रूपनगर ही लिखिया होऊगा। ते रोपड़ तों अगे कीरतपुर साहिब वाले हाईवे ते चढ़ जिओ, कीरतपुर साहिब तों अगे जाणा वा मंडी, मंडी शहर दा नाम आ कि मंडी दाणे वाली ना समझ लिओ किते, ते मंडी तों अगे जाणा वा कुल्लू, कुल्लू तों अगे मनाली। तो भाई लगभग हाईवे ओके रिपोर्ट बनिया होया वा, ते विच विच थोड़ा सिंगल रस्ता आऊगा, ओह वी एडजस्ट करियो। ते बाकी भाई बाबे दा नाम लै के किसे दिन पा लिओ गड्डी मनाली वल नूं, असली मजा सफर दा वा, मंजिल दा नहीं हुंदा। ते 6-7 घंटे इक रस्ते च एंजॉय करदे होए जायो, मैं कहना स्वाद आजूगा। तो सही वाला टाइम भाई सवेरे 8 बजे निकलो, ऐ ना रस्ता एंजॉय करते हुए जायो, रस्ते च टनल वगैरह भी काफ़ी आउंदियां वा। ते हाईवे ते जगह जगह स्पीड कैमरे लगे हुए आ, माड़ी 60 दी स्पीड रखियो, जदों स्पीड वाला कैमरा आजूगा तुहानूं पता लग जाणा दूर ही। ते चैक करो भाई माड़ियां लोकेशन हाईवे दियां, ऐ ना सीधा रोड बनया होया, हाईवे बहुत शानदार बनया होया, अद्धा अद्धा कह सकते हैं। तो भाई लगभग 4-5 घंटे ड्राइव करने तों बाद गड्डी आपां लाती लिया के ढाबे ते JMW ते, क्योंकि मैनूं लगी ही भुख, ते भाई हुणां ने भी वॉशरूम वगैरह लई रुकना ही, तां करके आपां गड्डी रोकी आ। ते रोटी पानी खा लिया वा, ते नाल लगदे हथ कॉफी वगैरह भी पी लिया, ते फिर तों कैम हो गए आ। ते सफर आपां अपना फिर तों शुरू करता वा, तां अगे आ चैक करो माड़ी टनल आ गई आ। तो भाई शामां पै चुकियां वा, ते लै के बाबे दा नाल गड्डी दी आपां भी हैडलाइटां चला लईआं वा। तो भाई पहाड़ां च गड्डी लो बीम ते चलायो, गड्डी दी हैडलाइटां हाई बीम ते ना चलायो, हाई बीम दा चलान वी आ पहाड़ी एरिया च। तो भाई रस्ते च एक जगह होर रुके ही कुछ खाण पीण दी शैल लैण लई। तो भाई आ भाई हुणी आ जिन्हां ने अपनी अज गड्डी बुक कीती होई आ मनाली वास्ते, 3 दिनां दा टूर आ। ते भाई बहुत वधिया नेचर सीगा भाई दा, वधिया रहा टूर सारा अपना। ते दुकान वाले भाई नूं पहलां हैल मंगी सी, हैल भाई कोई है नहीं, तां करके भाई कहिंदे रैड बुल ले लैणे आ। तो भाई रैड बुल वी भाई 170 दी दिंदा सी, मतलब पूरा फायदा चकदे टूरिस्ट दा। ते मैं कहा चलो हैल नाल दी दुकान ते पुछ लैणे आ, मैं उधर पुछण गया ਸੀਗਾ ਹੈਲ। ਇਧਰੋਂ ਬਾਈ ਆਪਾਂ ਨੂੰ ਹੈਲ ਤੇ ਨਹੀਂ ਮਿਲੀ, ਪਰ ਰੈਡ ਬੁਲ ਸਸਤੇ ਭਾਅ ਚ ਮਿਲ ਗਈ ਆ, 20 ਰੁਪਏ ਸਸਤੀ, ਇਧਰ 150 ਹੀ ਦਿੰਦਾ ਸੀ ਬਾਈ। ਤੇ ਫਿਰ ਮੈਂ ਫੇਰ ਭਾਈ ਕੋ ਗਿਆ, ਤੇ 170 ਵਾਲੀਆਂ ਰੈਡ ਬੁੱਲਾਂ ਹੀ ਵਾਪਸ ਕਰਤੀਆਂ ਸੀਗਾ, ਤੇ 150 ਵਾਲੀ ਲੈ ਲਈ ਸੀਗੀ, ਤੇ ਉਹ ਬਾਅਦ ਚੋਂ ਲੜ ਪਏ ਹੋਣੇ, ਯਾਰ ਤੂੰ ਰੇਟ ਘਟਾ ਵਧਾ ਦਿੱਤਾ। ਤੇ ਬਾਈ ਇਸ ਹਾਈਵੇ ਤੇ ਰਾਤ ਨੂੰ ਵੀ ਲਗਭਗ ਰੌਣਕ ਪੂਰੀ ਓਕੇ ਰਿਪੋਰਟ ਵਾਲੀ ਹੁੰਦੀ ਆ, ਇਸ ਲਈ ਡਰਨ ਵਾਲੀ ਕੋਈ ਚੱਕਰ ਨਹੀਂ ਗਾ, ਹਾਈਵੇ ਚੱਲਦਾ ਰਹਿੰਦਾ ਸਾਰੀ ਰਾਤ। ਤੇ ਬਾਈ ਅੱਗੇ ਜਾ ਕੇ ਰਸਤੇ 'ਚ ਇੱਕ ਜਗ੍ਹਾ ਪੈਟਰੋਲ ਪੰਪ ਤੇ ਰੁਕੇ ਸੀ ਵਾਸ਼ਰੂਮ ਵਗੈਰਾ ਜਾਣ ਲਈ। ਤੇ ਫਿਰ ਮੈਂ ਕਿਹਾ ਰੁਕੇ ਤੇ ਹੈਗੇ ਆ, ਸ਼ੀਸ਼ਾ ਸਾਫ਼ ਕਰ ਲਈਏ, ਕਿਉਂਕਿ ਰਾਤ ਨੂੰ ਮਿੱਟੀ ਨਾਲ ਵਿਜੀਬਿਲਟੀ ਘੱਟ ਜਾਂਦੀ ਆ, ਮਿੱਟੀ ਬਹੁਤ ਪੈ ਰਹੀ ਸੀ ਹਾਈਵੇ ਤੇ, ਕਿਉਂਕਿ ਕੰਸਟਰਕਸ਼ਨ ਚੱਲਦੀ ਪਈ ਹੈ ਨਾ ਕਿਤੇ ਕਿਤੇ। ਤਾਂ ਬਾਈ ਇਹ ਮੜੀਆਂ ਲਾਈਟਾਂ ਚੈੱਕ ਕਰੋ, ਮੈਂ ਕਹਿੰਦਾ ਇੱਦਾਂ ਲੱਗਦਾ ਸੀ ਜਦੋਂ ਜੰਨਤ 'ਚ ਆ ਗਏ ਹੁੰਦੇ ਆ, ਇੰਨਾ ਵਧੀਆ ਵਿਊ ਆ ਰਿਹਾ ਸੀਗਾ। ਅਤੇ ਇਹ ਸ਼ਹਿਰ ਕੁੱਲੂ ਵਾ, ਕੁੱਲੂ ਜਗਮਗਾ ਰਿਹਾ ਵਾ ਹਾਈਵੇ ਤੋਂ ਦਿਖਦਾ। ਕੈਮਰੇ 'ਚ ਪਤਾ ਨਹੀਂ ਤੁਹਾਨੂੰ ਕਿੱਦਾਂ ਲੱਗਦਾ ਹੋਊਗਾ, ਪਰ ਰਿਐਲਿਟੀ ਵਿੱਚ ਮੈਂ ਕਹਿੰਦਾ ਓਕੇ ਰਿਪੋਰਟ ਵਾਲਾ ਸੀਨ ਸੀਗਾ। ਤਾਂ ਬਾਈ ਫਾਈਨਲੀ ਆਪਾਂ ਮਨਾਲੀ ਪਹੁੰਚ ਗਏ, ਅਤੇ ਮਨਾਲੀ ਐਂਟਰ ਹੋਣ ਤੋਂ ਪਹਿਲਾਂ ਤੁਹਾਡੀ 200 ਰੁਪਏ ਦੀ ਪਰਚੀ ਲੱਗੂਗੀ, ਕਿ ਫਿਰ ਐਂਟਰ ਹੋਣ ਦੇਣਾ ਉਹਨਾਂ ਨੇ ਮਨਾਲੀ 'ਚ ਪੰਜਾਬ ਵਾਲੀ ਗੱਡੀਆਂ ਨੂੰ। ਤਾਂ ਇਹ 200 ਰੁਪਇਆ ਬਾਈ ਤੁਸੀਂ ਕੈਸ਼ ਹੀ ਦੇਣਾ ਵਾ, ਫਾਸਟੈਗ ਦਾ ਕੋਈ ਸੀਨ ਨਹੀਂ ਗਾ ਇੱਧਰ। ਅਤੇ ਹੋਟਲ ਬਾਈ ਹੁਣਾਂ ਨੇ ਮਾਲ ਰੋਡ 'ਤੇ ਲਿਆ ਹੋਇਆ ਸੀਗਾ, ਅਤੇ ਗੱਡੀ ਆਪਾਂ ਸਿੱਧੀ ਲਾਤੀ ਹੈ ਜਾ ਕੇ ਹੋਟਲ 'ਚ। ਤਾਂ ਬਾਈ ਹੋਟਲ ਪਹੁੰਚ ਕੇ ਸਭ ਤੋਂ ਪਹਿਲਾਂ ਤਾਂ ਆਪਣਾ ਕੰਮ ਇਹ ਹੁੰਦਾ ਕਿ ਸਵਾਰੀ ਦਾ ਲਗਜ ਧਾਰਨਾ, ਫਿਰ ਗੱਡੀ ਪਾਰਕਿੰਗ 'ਚ ਲੈ ਕੇ ਜਾਣੀ ਜੋ ਕਿ ਆਪਾਂ ਲਾ ਦਿੱਤੀ ਆ। ਤਾਂ ਗੱਡੀ ਬਾਈ ਆਪਣੇ ਟਿਕਾਣੇ 'ਤੇ ਲਾਉਣ ਤੋਂ ਬਾਅਦ ਆਪਾਂ ਰਿਲੈਕਸ ਮੋਡ ਔਨ ਕਰਤਾ ਵਾ ਆਪਣਾ, ਮਤਲਬ ਬੂਟ ਲੈ ਕੇ ਚੱਪਲਾਂ 'ਚ ਆ ਗਏ ਹਾਂ। ਅਤੇ ਰਾਤ ਨੂੰ ਠੰਡ ਵਗੈਰਾ ਸੁੱਕਣਾ ਕਾਫੀ ਸੀ, ਤਾਂ ਕਰਕੇ ਜੈਕਟ ਵਗੈਰਾ ਵੀ ਕੱਸ ਲਈਏ ਨਾਲ ਲੱਗਦੇ ਹੱਥ ਆਪਾਂ ਆਪਣੀ। ਤਾਂ ਫਿਰ ਲੱਗ ਚੁੱਕੀ ਸੀ ਆਪਾਂ ਨੂੰ ਭੁੱਖ, ਤਾਂ ਕਰਕੇ ਰਿਸੈਪਸ਼ਨ ਤੋਂ ਆਪਾਂ ਟੋਕਨ ਨੰਬਰ ਲੈ ਲਿਆ ਵਾ ਰੋਟੀ ਖਾਣ ਦਾ। ਅਤੇ ਹੁਣ ਰਸੋਈ 'ਚ ਜਾ ਕੇ ਟੋਕਨ ਨੰਬਰ ਦਿਖਾ ਕੇ ਸਬਜ਼ੀ ਵਗੈਰਾ ਪਾਉਣੀ ਆ, ਅਤੇ ਰੋਟੀਆਂ ਵਗੈਰਾ ਲੈਣੀਆਂ ਵਾ। ਤਾਂ ਬਾਈ ਪਤਾ ਨਹੀਂ ਬਾਈ ਨੇ ਕਿਹੜੇ ਮੂੰਹ ਨਾਲ ਦਿੱਤੀ ਸੀ ਰੋਟੀ, ਮੈਂ ਕਹਿੰਦਾ ਅਗਲੇ ਦਿਨ ਸਾਰੀ ਦਿਹਾੜੀ ਢੇਡੀ ਦੁਖਦਾ ਰਿਹਾ ਮੇਰਾ, ਮਤਲਬ ਬਾਈ ਆਹ ਵਾਲੀਆਂ ਰੋਟੀਆਂ ਨੇ ਬਿਮਾਰ ਕਰ ਦਿੱਤਾ ਸੀਗਾ ਆਪਾਂ ਨੂੰ ਅਗਲੇ ਦਿਨ। ਤਾਂ ਅਗਲੇ ਦਿਨ ਬਾਈ ਸੀਸੂ ਜਾਣਾ ਸੀਗਾ, ਅਤੇ ਪੂਰੇ ਰਸਤੇ
ਢਿੱਡ ਦੁਖਦਾ ਗਿਆ, ਮਸਾਂ ਹੀ ਲੈ ਕੇ ਗਿਆ ਗੱਡੀ ਉੱਥੋਂ ਤੱਕ ਮੈਂ। ਵੈਸੇ ਬਈ ਜਲਦੀ ਕਿਤੇ ਡਰਾਈਵਰ ਬੰਦੇ ਦਾ ਢਿੱਡ ਖਰਾਬ ਤਾਂ ਨਹੀਂ ਹੁੰਦਾ, ਕਿਉਂਕਿ ਹਰੇਕ ਚੀਜ਼ ਪਚਾਈ ਹੁੰਦੀ ਆ, ਹਰੇਕ ਸਟੇਟ ਦੀ ਉਹਨਾਂ ਨੇ ਰੋਟੀ ਪਾਣੀ ਖਾਧਾ ਹੁੰਦਾ ਵਾ, ਪਰ ਇਹ 'ਚ ਪਤਾ ਨਹੀਂ ਕੀ ਪਾਇਆ ਹੋਇਆ ਸੀਗਾ ਜਿਹੜਾ ਢਿੱਡ ਹੀ ਨਹੀਂ ਹਟਿਆ ਮੇਰਾ ਬਾਈ ਦੂਜੇ ਦਿਨ। ਤਾਂ ਬਈ ਮੇਰੇ ਨਾਲ ਜਿਹੜੀ ਸੰਗਤ ਆ ਸੀ ਉਹਨਾਂ ਦਾ ਵੀ ਬਿਆਨ ਇਹੀ ਸੀ ਕਿ ਸਾਡਾ ਵੀ ਢਿੱਡ ਦੁਖਦਾ, ਮਤਲਬ ਰੋਟੀਆਂ 'ਚ ਕੋਈ ਪ੍ਰੋਬਲਮ ਸੀਗੀ, ਮਤਲਬ ਸਾਰੇ ਹੋਟਲ ਦਾ ਹੀ ਢਿੱਡ ਦੁਖਿਆ ਹੋਊਗਾ ਉਸ ਰਾਤ। ਅਤੇ ਰੋਟੀ ਪਾਣੀ ਖਾਣ ਤੋਂ ਬਾਅਦ ਮੈਂ ਕਿਹਾ ਚਲੋ ਮਾਲ ਰੋਡ ਘੁੰਮ ਕੇ ਆਉਂਦੇ ਹਾਂ, ਨਾਲੇ ਰੋਟੀ ਭੱਜ ਜੂਗੀ ਸੈਰ ਕਰਕੇ ਆਉਂਦੇ ਹਾਂ। ਤਾਂ ਬਈ ਮਨਾਲੀ ਮਾਲ ਰੋਡ ਅੱਧਾ ਕੁ ਖੁੱਲ੍ਹਾ ਸੀ, ਅੱਧਾ ਕੁ ਬੰਦ ਹੋ ਚੁੱਕਾ ਸੀ, ਅਤੇ ਇੱਕ ਮੈਂ ਆਹ ਲੋਕੜ ਜਿਹਾ ਲਿਆ ਆਪਣੇ ਬਾਪੂ ਲਈ ਟਾਈਮ ਵਗੈਰਾ ਦੇਖਣ ਲਈ, ਵਧੀਆ ਚੀਜ਼ ਲੱਗੀ ਮੈਨੂੰ ਆਹ ਲੋਗੋ ਜਿਹਾ ਕਰਕੇ। ਤਾਂ ਬਈ ਆਹ ਸਾਰਾ ਮਾਲ ਰੋਡ ਹੀ ਆ, ਮਤਲਬ ਕਹਿ ਸਕਦੇ ਹਾਂ ਮਨਾਲੀ ਦਾ ਦਿਲ ਹੀ ਹੈ ਇੱਕ ਹਿਸਾਬ ਦਾ ਇਹ। ਅਤੇ ਹੁਣ ਮੈਂ ਕਿਹਾ ਸੈਰ ਬਥੇਰੀ ਹੋ ਗਈ ਆ, ਚਲੋ ਵਾਪਸ ਚੱਲੀਏ ਆਪਣੇ ਘਰ ਵਤਨਾਂ ਨੂੰ ਵਾਪਸ, ਮਤਲਬ ਗੱਡੀ 'ਚ। ਤਾਂ ਬਈ ਵੈਸੇ ਤਾਂ ਹੋਟਲ ਵਾਲੇ ਨੇ ਡਰਾਈਵਰ ਨੂੰ ਜਗ੍ਹਾ ਦਿੱਤੀ ਸੀ ਸੌਣ ਲਈ, ਪਰ ਸਫਾਈ ਵੱਲੋਂ ਇੱਦਾਂ ਹੀ ਕੰਮ ਉੱਥੇ। ਤਾਂ ਬਈ ਗੱਲ ਸਮਝਦੀ ਦੱਸਦਾ ਵਾ, ਜਦੋਂ ਨੈੱਟ ਵਗੈਰਾ ਨਹੀਂ ਹੁੰਦੇ ਸੀ ਉਦੋਂ ਹਿਮਾਚਲ ਵਾਲੇ ਡਰਾਈਵਰਾਂ ਨੂੰ, ਪੰਜਾਬ ਦੇ ਡਰਾਈਵਰਾਂ ਨੂੰ ਸਰਦਾਰ ਜੀ ਕਹਿੰਦੇ ਹੁੰਦੇ ਸੀ ਕਿ ਸਵਾਰੀ ਲੈ ਕੇ ਆਏ ਆ ਸਾਡੇ ਲਈ। ਅਤੇ ਹੁਣ ਬਈ ਨੈੱਟ ਦਾ ਕਰਕੇ ਸਵਾਰੀ ਆਪੇ ਰੂਮ ਬੁੱਕ ਕਰ ਲੈਂਦੀਆਂ ਔਨਲਾਈਨ, ਤਾਂ ਕਰਕੇ ਬਈ ਨੈੱਟ ਦਾ ਕਰਕੇ ਸਵਾਰੀ ਔਨਲਾਈਨ ਹੀ ਕਮਰਾ ਬੁੱਕ ਕਰ ਲੈਂਦੇ ਆ, ਜਿਹਦੇ ਕਰਕੇ ਡਰਾਈਵਰ ਗੇਮ 'ਚੋਂ ਬਾਹਰ ਨਿਕਲ ਚੁੱਕਾ ਵਾ। ਤਾਂ ਕਰਕੇ ਹੋਟਲਾਂ ਵਾਲੇ ਬਈ ਹੁਣ ਸਟ੍ਰਿਕਟ ਜਿਹਾ ਹੋ ਗਏ ਆ ਡਰਾਈਵਰਾਂ ਦੇ ਮਾਮਲੇ 'ਚ, ਕਿਉਂਕਿ ਸਵਾਰੀ ਇਹਨਾਂ ਨੂੰ ਔਨਲਾਈਨ ਮਿਲਣ ਲੱਗ ਪਈ ਆ। ਤਾਂ ਕਰਕੇ ਬਈ ਆਪਾਂ ਤਾਂ ਆਪਣੀ ਗੱਡੀ ਵਿੱਚ ਕੰਬਲ ਵਗੈਰਾ ਰੱਖਿਆ ਹੁੰਦਾ ਵਾ, ਕਿਉਂਕਿ ਪਤਾ ਹੀ ਹੁੰਦਾ ਹੋਟਲਾਂ ਵਾਲੇ ਨੇ ਐਂਡ 'ਤੇ ਮਾੜੀ ਕਰਨੀ ਹੁੰਦੀ ਡਰਾਈਵਰਾਂ ਨਾਲ। ਬਈ ਇਹ ਢਾਬੇ ਵਾਲਿਆਂ ਨੂੰ ਰੂਮ 'ਤੇ ਦਿੱਤਾ ਹੋਇਆ ਡਰਾਈਵਰਾਂ ਨੂੰ, ਪਰ ਸਫਾਈ ਦੇ ਮਾਮਲੇ 'ਚ ਇੱਦਾਂ ਹੀ, ਇਸ ਕਰਕੇ ਬਈ ਮੈਂ ਆਪਣੀ ਗੱਡੀ ਵਿੱਚ ਹੀ ਸੌ ਗਿਆ ਅੱਗੇ ਕੰਬਲ ਲੈ ਕੇ। ਤਾਂ ਬਈ ਸਵੇਰੇ ਆਪਾਂ ਜਾਣਾ ਵਾ ਸਿਸੂ ਅਤੇ ਕੋਕਸਰ, ਜਿੱਥੇ ਬਰਫ਼ ਵਗੈਰਾ ਪਈ ਹੁੰਦੀ ਆ, ਤਾਂ ਕਰਕੇ ਉਹ ਵਾਲੇ ਸੀਨ ਆਪਾਂ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ। ਬਾਕੀ ਸਤਿ ਸ਼੍ਰੀ ਅਕਾਲ ਜੀ, ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਵਗੈਰਾ ਕਰ ਜਿਓ ਚੈਨਲ ਨੂੰ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।